हेलो जी, मेरे नाम प्यार परी सत श्रीकाल। मैं सरबजीत कौर, मेरे चैनल रंगला पंजाब कंसर में थोड़ा सारे का बहुत बहुत स्वागत है। उम्मीद करती हाँ कि तुम सारे ठीक ठाक होंगे। परमात्मा सबनों तंदुरुस्तियाँ खुशियां देवे तो सब दे अंग संग सही रहे। मेरे देशों परदेशों में बैठे भैन भरावानों में मेरे लोग प्यार भरी सत श्रीकाल। उम्मीद करती हाँ कि तुम भी सारे ठीक ठाक होंगे। परमात्मा थोड़े हमेशा अंग संग सही रहे। अज की जड़ी कहानी है एक दुखी जे हिरदे वाली कहानी है। बहुत सारिया मेरिया भैन जड़ियाँ इस दुख के विचर रही हैं तो बहुत दुख हों। परमात्मा जो इस तरह किसी नाल विखतरा करता है दुनियादारी के इस तरह के वाधू घाटे गलवे शिकवे चलते रहते हैं, पर उस परमात्मा सबनों एको जहा रखना चाहिए है ना। अगे तो परमात्मा जिमें चंगा लगता तो कहें होंगे ये भी किसी का देना लेना तो अपने किए हुए कर्म ही है जोड़े कि अपने मूहरे होंगे किस तरह का आप किस तरह विहार रखते हैं। तो एक कहानी का नाम है बेटे बेटा चाह बेटे जैसा। भी दोह चीज़ों अंतर बहुत है। एक बेटे वर्गा एक बेटा दोह अंतर थोनों सारे नहीं पता कि बहुत ज़्यादा अंतर होंगे। तो आओ आप इस विषय पर गल करते हैं। उम्मीद करते हैं कि तुहानू वधिया लगेगी। वधिया लगी तो जरूर कमेंट करके दस्यो ते वीडियो नूं वध तों वध शेयर करो। एक बिमला नां दी भैन सी मेरी कोई, ते उहदे कोई बच्चा नहीं हैगा सीगा। काफ़ी टाइम हो गया सी ब्याह नूं। जदों ब्याही आई सी ते उहदा द्यौर जिहड़ा सी सिर्फ 10 साल दा सी। उहने द्यौर दी बड़ी सांभ संभाल कीती, बड़ी वधिया पालन पोषण कीता उहदा, आपदे हत्थीं ब्याहिया। ते ब्याह तों बाद उहदे एक बेटा होया। वो आपकी दराणी तो भी वध के उन्हों सांभ संभाल करती सी। पर एक दिन बिमला के घर वाला कहता कि बिमला तू ये आस छड़ दे कि रवि है जड़ा कि वह तेरा लड़का है। बिमला कहती कि नहीं जी, अगर तुसी गलत सोच रहे हो, रवि अपना बेटा तो नहीं है पर अपने बेटे वर्गा तो हैगा ही है ना। तो बिमला के घर वाला कहता कि बेटा तो हैगा पर बेटे वर्गा है, ये बिच बहुत अंतर है बिमला। कि तू डूंगे सोचना सोच के देखी। तो ये चीज़ में सोच के बिमला बहुत ज़्यादा उदास होंगी ते कदे कदे वो कल रोन लग पैंदी। एक दिन बिमला का द्यौर तो यह दुख वेख्या नहीं गया। उन्हें आपकी भरजाई ने कहा कि भाभी थानू मैं इस तरह दुखी हरदे ना देख नहीं सकता, हमेशा तुम दुखी मन में रहने हो, तो तुम मैं पुत्ता वाग पालिया। सब तो पहला ना मैं तुहाडा वड्डा पुत आ, जो सुख तुसी पुत तो लेना से मेरे तो सारा ले सकते हो, बेझिझक हो के मैंने जो भी कहना तुसी कह सकते हैं। पर उधर बिमला दी दराणी नूं इह सब कुछ नहीं सी पसंद गए। बिमला दा देवर जिहड़ा बिमला नाल गल तक भी करे। उधरों रवि नूं भी बुलाउण तो बहुत मना करती सी, दूर दूर रखती सी कि तुसी आपदे ताई जी कोले नहीं जाणा जिन्हां नूं बच्चिआं दा शौक आ ते आपदा बच्चा खुद अनाथ आश्रम चो लिया के पा लैन पर मेरे बच्चों तक कोई भी आस ना रखे। उधर बिमला का जोड़ा द्यौर से उन्होंने येगा कि मैं आपका बच्चा एक इन्हों इन्हों नाम का एक बच्चा इन्हों दे देव मैं। तो वह आपके घरवाली वार बार कहता कि बिमला के घरवाली का नाम सगा रजनी। रजनी ने वार बार कहता रहा कि रजनी आप एक बच्चा इन्हों दे दीए। तो रजनी इस चीज़ तो खुश नहीं सी। उधर बिमला का ससुरा बहुत खुश सीगा कि जे साडा छोटा बेटा वड्डे बेटे नूं बच्चा दे दूगा तो दोनों पुत इक्को जी हो जाएंगे, खुशी परिवार तो सुखी परिवार बन जूगा। हौली हौली जिवें ना किवें रजनी भी मन गई। तो चलो रजनी के घर एक बच्चा होने वाला सीगा। तो बिमला के द्यौर ने कहा कि भाभी जो भी बच्चा होगा चाहे बेटा चाहे बेटी वो तुहाडी होगी। तो बिमला भी आपकी दराणी का बड़ा रजनी का ख्याल रखती सी। रजनी नूं बिल्कुल भी कम कार नहीं सी करन दिंदी। उन्होंने आया सीगा कि किसी भी तरह की रजनी नूं कोई तकलीफ ना होवे। रजनी ने मेरे लिए रिस्क लिया। तो चलो बहुत सोहना, कुछ दिनों बाद समा आता। समा आते रजनी के घर एक बेटा हुंदा है जो कि बिमला की गोद विच दे दिता जाता है। जन्म दौरान ही उन्हें बिमला नूं सौंप दिंदे आ। तो बिमला बड़े शौक नाल उहदा पालन पोषण करदी आ, आपदे बच्चों की तरह
ਰੱਖਦੀ ਆ ਉਹਨੂੰ, ਬਿਲਕੁਲ ਵੀ ਮਹਿਸੂਸ ਨਹੀਂ ਹੋਣ ਦਿੰਦੀ ਰਜਨੀ ਨੂੰ ਕਿ ਮੈਂ ਕਿਸੇ ਤਰ੍ਹਾਂ ਦਾ ਵੀ ਤੁਹਾਡੇ ਬੱਚੇ ਵਿੱਚ ਕੋਈ ਪਾਲਣ ਪੋਸ਼ਣ 'ਚ ਕਮੀ ਰੱਖੂੰਗੀ। ਪਰ ਰਜਨੀ ਦੀ ਕੋਸ਼ਿਸ਼ ਹੁੰਦੀ ਸੀ ਕਿ ਵੱਧ ਤੋਂ ਵੱਧ ਸਮਾਂ ਮੇਰੇ ਕੋਲ ਹੀ ਮੇਰਾ ਬੱਚਾ ਰਵੇ। ਤਾਂ ਫਿਰ ਇਸ ਤਰ੍ਹਾਂ ਉੱਧਰ ਵਿਮਲਾ ਦੇ ਦਿਓਰ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਕੰਮ ਸੈੱਟ ਨਹੀਂ ਆਊਗਾ। ਰਜਨੀ ਭਾਬੀ ਕੋਲ ਬੱਚੇ ਨੂੰ ਜਾਣ ਨਹੀਂ ਦਿੱਤੀ, ਕਾਗਜ਼ੀ ਕਾਰਵਾਈ ਦੇ ਤੌਰ 'ਤੇ ਅਸੀਂ ਭਾਬੀ ਨੂੰ ਇਹ ਬੱਚਾ ਗੋਦ ਦੇ ਦਿੱਤਾ। ਪਰ ਰਜਨੀ ਹਮੇਸ਼ਾ ਹੀ ਕੋਸ਼ਿਸ਼ ਕਰਦੀ ਹੈ ਕਿ ਸ਼ਾਮ ਨੂੰ ਮੈਂ ਆਪਦੇ ਕੋਲ ਹੀ ਰੱਖਾਂ। ਵਿਮਲਾ ਨੇ ਉਸ ਬੇਟੇ ਦਾ ਆਪਦੇ ਦਾ ਨਾਂ ਸ਼ਾਮ ਰੱਖਿਆ ਸੀਗਾ। ਚਲੋ ਫਿਰ ਵਿਮਲਾ ਦੇ ਦਿਓਰ ਨੇ ਸੋਚਿਆ ਕਿ ਮੈਂ ਆਪਦੀ ਟ੍ਰਾਂਸਫਰ ਕਿਸੇ ਹੋਰ ਸ਼ਹਿਰ ਵਿੱਚ ਕਰਾ ਲੈਣਾ, ਅਤੇ ਇਸ ਤਰ੍ਹਾਂ ਰਜਨੀ ਇਸ ਬੱਚੇ ਤੋਂ ਦੂਰ ਚਲੀ ਜਾਊਗੀ। ਉਹਨੇ ਜਿਵੇਂ ਨੇ ਕਿਵੇਂ ਆਪਦੀ ਬਦਲੀ ਕਰਾ ਲਈ, ਬਦਲੀ ਕਰਾ ਕੇ ਉਹ ਕਿਸੇ ਹੋਰ ਸ਼ਹਿਰ ਵਿੱਚ ਚਲੇ ਗਏ, ਅਤੇ ਰਜਨੀ ਨੂੰ ਫਿਰ ਮਜਬੂਰਨ ਨਾਲ ਜਾਣਾ ਹੀ ਪੈਣਾ ਸੀ, ਉਹ ਬੱਚੇ ਨੂੰ ਮਜਬੂਰਨ ਛੱਡ ਕੇ ਹੀ ਜਾਣਾ ਪੈਣਾ ਸੀ। ਤਾਂ ਚਲੋ ਉਹ ਚਲੇ ਗਏ, ਤਾਂ ਉਧਰੋਂ ਵਿਮਲਾ ਨੇ ਸ਼ਾਮ ਦੀ ਇੰਨੀ ਵਧੀਆ ਦੇਖ ਰੇਖ ਕੀਤੀ, ਸਾਂਭ ਸੰਭਾਲ ਕੀਤੀ, ਇੰਨੀ ਵਧੀਆ ਸਿੱਖਿਆ ਦਿੱਤੀ, ਬਹੁਤ ਹੀ ਵਧੀਆ ਬੱਚੇ ਨੂੰ ਸਾਂਭਿਆ ਸੰਭਾਲਿਆ, ਬਹੁਤ ਵਧੀਆ ਕਾਲਜ ਵਿੱਚ ਸਕੂਲਾਂ ਵਿੱਚ ਉਹਦੀ ਪੜ੍ਹਾਈ ਕਰਾਈ। ਅਤੇ ਸ਼ਾਮ ਜਿਹੜਾ ਕਿ 19 ਸਾਲ ਦਾ ਹੋ ਚੁੱਕਿਆ ਸੀ, ਉਧਰੋਂ ਰਵੀ 21 ਸਾਲ ਦਾ ਸੀ। ਤਾਂ ਰਵੀ ਅਚਾਨਕ ਮੋਟਰਸਾਈਕਲ 'ਤੇ ਕਿਤੇ ਬਾਹਰ ਜਾ ਰਿਹਾ ਸੀ, ਤਾਂ ਪਿੱਛੋਂ ਟਰੱਕ ਦੀ ਫੇਰ ਦੇ ਨਾਲ ਰਵੀ ਦੀ ਮੌਤ ਹੋ ਗਈ। ਤਾਂ ਉੱਧਰ ਵਿਮਲਾ ਦਾ ਦਿਓਰ ਜਦੋਂ ਫੋਨ ਕਰਕੇ ਵਿਮਲਾ ਨੂੰ ਫੋਨ ਕਰਕੇ ਦੱਸਦਾ ਕਿ ਭਾਬੀ ਜੀ ਮੈਂ ਬਰਬਾਦ ਹੋ ਗਿਆ, ਤੁਹਾਡਾ ਰਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਵਿਮਲਾ ਨੂੰ ਬਹੁਤ ਦੁੱਖ ਹੋਇਆ, ਵਿਮਲਾ ਨੇ ਫਟਾਫਟ ਕੱਪੜੇ ਪਾਏ ਸ਼ਾਮ ਨੂੰ, ਅਤੇ ਵਿਮਲਾ ਆਪਦੇ ਘਰ ਵਾਲੇ ਨੂੰ ਲੈ ਕੇ ਉੱਥੇ ਆਪਦੇ ਦਿਓਰ ਦੇ ਘਰ ਸ਼ਹਿਰ ਵਿੱਚ ਪਹੁੰਚ ਗਈ। ਸਾਰੇ ਘਰ ਜੋ ਵੀ ਰਸਮਾਂ ਸੀਗੀਆਂ, ਰਵੀ ਦੀਆਂ ਆਖਰੀ ਰਸਮਾਂ ਸਾਰੀਆਂ ਪੂਰੀਆਂ ਕੀਤੀਆਂ। ਅੰਤਮ ਅਰਦਾਸ ਤੱਕ ਵਿਮਲਾ ਉੱਥੇ ਰਹੀ। ਅਤੇ ਜਦੋਂ ਵਿਮਲਾ ਦੀ ਦਰਾਣੀ ਰਜਨੀ ਆਪਾ ਖੋ ਕੇ ਬਿਲਕੁਲ ਹੀ ਬੇਹੋਸ਼ ਹਾਲਤ ਦੇ ਵਿੱਚ, ਬਿਲਕੁਲ ਬਹੁਤ ਪੁੱਤ ਦਾ ਦੁੱਖ, ਕਹਿੰਦੇ ਹੈ ਨਾ ਪੁੱਤ ਦਾ ਦੁੱਖ ਹੀ ਹੁੰਦਾ ਮਾਵਾਂ ਚਾਹੇ ਕਿਵੇਂ ਹੋਣ, ਇਹ ਵੀ ਉਹ ਮਾਵਾਂ ਦੇ ਧਨ ਜਿਗ ਰਿਹਾ ਜਿਹੜਾ ਆਪਦੀ ਦਿਲ ਦੇ ਟੁਕੜੇ ਨੂੰ ਕਿਸੇ ਨੂੰ ਹੋਰ ਸੌਂਪਦੀਆਂ। ਹਰ ਇੱਕ ਬੰਦਾ ਵੀ, ਹਰ ਇੱਕ ਔਰਤ ਆਪਦੇ ਬੱਚੇ ਨੂੰ ਕਿਸੇ ਨੂੰ ਦੇ ਨਹੀਂ ਸਕਦੀ, ਚਾਹੇ 5 ਹੋਣ ਚਾਹੇ 7 ਹੋਣ, ਇੱਕ ਵਾਲੇ ਨੇ ਤਾਂ ਕਿਹਨੇ ਦੇਣਾ। ਇਹ ਪਹਿਲਾਂ ਸਮਿਆਂ ਦੇ ਵਿੱਚ ਵੀ ਜਦੋਂ ਬਹੁਤ ਸਾਰੀਆਂ ਮਾਵਾਂ ਦੇ ਬਹੁਤ ਬਹੁਤ ਬੱਚੇ ਹੁੰਦੇ ਸੀ ਪਹਿਲਾਂ, ਪਰ ਉਹ ਵੀ ਕਿਸੇ ਨੂੰ ਗੋਦ ਦੇ ਕੇ ਨਹੀਂ ਸੀ ਰਾਜ਼ੀ ਹੁੰਦੀਆਂ। ਅਤੇ ਇਹੋ ਜਿਹਾ ਸਮਾਂ ਵੀ ਬਹੁਤ ਘੱਟ ਸੀ ਉਹਨਾਂ ਟਾਈਮਾਂ ਵਿੱਚ ਕਿ ਕਿਸੇ ਦੇ ਬੱਚਾ ਨਹੀਂ। ਅੱਜ ਤਾਂ ਆਮ ਜੀ ਗੱਲ ਅੱਜ ਕੱਲ੍ਹ ਜ਼ਮਾਨੇ ਵਿੱਚ ਬਣ ਚੁੱਕੀ ਹੈ ਕਿ ਬੱਚਾ ਜੇ ਕਿਸੇ ਦੇ ਸਾਲ ਦੇ ਅੰਦਰ ਅੰਦਰ ਨਹੀਂ ਹੋਇਆ ਤਾਂ ਫਿਰ ਕਾਫੀ ਸਮਾਂ ਲੰਘ ਜਾਂਦਾ ਕਿ ਬੱਚਾ ਹੁੰਦਾ ਨਹੀਂ। ਬਹੁਤ ਸਾਰੀਆਂ ਭੈਣਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਕੋਈ ਕੁਦਰਤੀ ਆ ਇਹ, ਕੋਈ ਕਹਿੰਦੇ ਆ ਕਿ ਕਿਸੇ ਦੇ ਕੋਲ ਤਨ ਢੱਕਣ ਨੂੰ ਕੱਪੜੇ ਨਹੀਂ, ਅਤੇ ਕੋਈ ਬੱਚਿਆਂ ਨੂੰ ਤਰਸਦਾ। ਬਹੁਤ ਸਾਰੇ ਐਡੇ ਐਡੇ ਤਕੜੇ ਤਕੜੇ ਮਹਿਲਾਂ ਦੇ ਵਿੱਚ ਵੀ ਬੱਚਿਆਂ ਦੀ ਕਲਕਾਰੀਆਂ ਨੂੰ ਤਰਸਿਆ ਜਾਂਦਾ। ਇਹ ਵੀ ਪਰਮਾਤਮਾ ਨੇ ਇੱਕ ਵੱਖਰੀ ਜਿਹੀ ਮਿਠਾਸ ਜਿਹਦਾ ਦਿਲੀ ਇੱਕ ਚੀਜ਼ ਬਣਾਈ ਹੈ ਜਿਹਦੇ ਬਿਨਾਂ ਸੜਦਾ ਹੀ ਨੀਗਾ। ਅਤੇ ਇਹਨਾਂ ਦਾ ਜੇ ਆਪਾਂ ਕਹਿ ਦਈਏ ਸੁੱਖ ਆ, ਤਾਂ ਉਹ ਕਰਮਾਂ ਸਿਰ 'ਤੇ ਆ। ਧੀਆਂ ਪੁੱਤਾਂ ਦਾ ਜਿਹੜਾ ਸੁੱਖ ਉਹ ਕਰਮਾਂ ਸਿਰ 'ਤੇ, ਅਤੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ। ਬਹੁਤ ਸਾਰੇ ਇਹੋ ਜਿਹੇ ਮਾਂ ਬਾਪ ਦੇਖੇ ਆ ਮੈਂ, ਜਿਨ੍ਹਾਂ ਨੇ ਬੜੇ ਦੁੱਖ ਝੱਲ ਝੱਲ ਕੇ ਧੀਆਂ ਪੁੱਤ ਪਾਲੇ ਹੁੰਦੇ ਆ, ਉਹੀ ਧੀਆਂ ਪੁੱਤ ਉਹਨਾਂ ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਘਰੋਂ ਕਿ ਤੁਸੀਂ ਸਾਡੇ ਵਾਸਤੇ ਕੀਤਾ ਹੀ ਕੀ ਆ। ਚਲੋ ਉਹ ਰਜਨੀ ਨੂੰ ਇਹ ਸੀ ਕਿ ਮੇਰਾ ਇਹ ਪੁੱਤ ਆ, ਅਤੇ ਉੱਧਰੋਂ ਸ਼ਾਮ ਕਹਿੰਦਾ ਕਿ ਮਾਂ ਤੂੰ ਇੰਨਾ ਦੁਖੀ ਨਾ ਹੋ, ਮੈਂ ਵੀ ਤਾਂ ਤੇਰਾ ਪੁੱਤ ਹੀ ਹਾਂ। ਇਹ ਗੱਲ ਸੋਚ ਕੇ ਰਜਨੀ ਨੂੰ ਯਾਦ ਆਇਆ ਕਿ ਸੱਚੀ ਇਹ ਮੇਰਾ ਪੁੱਤ ਆ, ਮੈਂ ਇਸ ਆਪਦੇ ਪੁੱਤ ਨੂੰ ਕੋਲੇ ਰੱਖੂੰਗੀ ਹੁਣ। ਰਜਨੀ ਬੜੇ ਕਾਲੀ ਪਾਂਦੇ ਦੇ ਵਿੱਚ ਦੁਖੀ ਜਿਹੇ ਹਿਰਦੇ ਨਾਲ ਕਹਿੰਦੀ ਕਿ ਹਾਂ ਪੁੱਤ, ਮੈਂ ਭੁੱਲ ਹੀ ਗਈ ਸੀ ਕਿ ਤੂੰ ਵੀ ਮੇਰਾ ਪੁੱਤ ਆ, ਅਤੇ ਤੂੰ ਹੁਣ ਮੇਰਾ ਅੱਜ ਤੋਂ ਪੁੱਤ ਪੱਕਾ ਹੀ ਆ, ਮੈਂ ਤੈਨੂੰ ਹੁਣ ਜਾਣ ਨਹੀਂ ਦੇਊਂਗੀ, ਵਿਮਲਾ ਦੇ ਨਾਲ ਨਹੀਂ ਤੂੰ ਜਾਵੇਂਗਾ। ਤਾਂ ਸ਼ਾਮ ਕਹਿੰਦਾ ਕਿ ਮਾਂ ਜੀ ਇਹ ਗੱਲ ਨਹੀਂ ਹੋ ਸਕਦੀ ਕਿ ਮੈਂ ਤੁਹਾਡੇ ਕੋਲ ਪੱਕਾ ਰਹੂੰਗਾ, ਮੈਂ ਚਾਹੂੰਗਾ ਆਪਦੇ ਪਿੰਡ ਨਹੀਂ, ਵਿਮਲਾ ਮਾਂ ਜਿਹੜੀ ਕਿ ਉਹ ਮੇਰੀ ਅਸਲੀ ਮਾਂ ਹੈ, ਭਾਵੇਂ ਤੁਸੀਂ ਮੈਨੂੰ ਜਨਮ ਦਿੱਤਾ, ਪਰ ਜਿਹੜੀ ਮਾਂ ਨੇ ਵਿਮਲਾ ਮਾਂ ਨੇ ਮੈਨੂੰ ਸ਼ੌਂਕ ਸਾਨੂੰ ਸ਼ੌਕ ਦੇ ਨਾਲ ਰੀਝਾਂ ਨਾਲ ਪਾਲ ਕੇ ਪਲੋਸ ਕੇ ਐਡਾ ਕੀਤਾ, ਉਹ ਮੈਂ ਕਦੇ ਭੁੱਲ ਨਹੀਂ ਸਕਦਾ। ਅਤੇ ਹਾਂ, ਜਦੋਂ ਤੁਸੀਂ ਮੈਨੂੰ ਕਹੋਗੇ ਮਿਲਣ ਵਾਸਤੇ, ਮੈਂ ਉਦੋਂ ਤੁਹਾਡੇ ਕੋਲ ਮਿਲਣ ਆ ਜਾਇਆ ਕਰੂੰਗਾ, ਤੁਹਾਡਾ ਉਹ ਮੁੱਲ ਜ਼ਰੂਰ ਤਾਰੂੰਗਾ ਕਿ ਤੁਸੀਂ ਮੈਨੂੰ ਜਨਮ ਦਿੱਤਾ, ਪਰ ਇਹ ਨਹੀਂ ਹੋ ਸਕਦਾ ਕਿ ਮੈਂ ਤੁਹਾਡੇ ਕੋਲ ਪੱਕੇ ਤੌਰ 'ਤੇ ਰਹੂੰਗਾ। ਰਜਨੀ ਬੜੀ ਦੁਖੀ ਹੁੰਦੀ ਆ ਕਿ ਇਹ ਕੰਮ ਗਲਤ ਆ ਕਿ ਮੈਂ ਆਪਦੇ ਬੇਟੇ ਨੂੰ ਇਸਨੂੰ ਜਨਮ ਦਿੱਤਾ, ਅਤੇ ਮੈਂ ਕਿਸੇ ਨੂੰ ਕਿਵੇਂ ਦੇ ਸਕਦੀ ਜਦੋਂ ਮੇਰਾ ਆਪਦਾ ਬੇਟਾ ਨਹੀਂ ਰਿਹਾ। ਤਾਂ ਵਿਮਲਾ ਦੇ ਘਰ ਵਾਲਾ ਕਹਿੰਦਾ ਕਿ ਤੁਸੀਂ ਦੁਖੀ ਨਾ ਹੋਵੋ,
ਆਪਾਂ ਸਾਰੇ ਫਿਰ ਪਹਿਲਾਂ ਵਾਂਗੂ ਇਕੱਠੇ ਰਵਾਂਗੇ। ਤੁਹਾਡੇ ਕੋਲ ਵੀ ਸ਼ਾਮ ਰਹੂਗਾ, ਸਾਡੇ ਕੋਲ ਵੀ ਸ਼ਾਮ ਰਹੂਗਾ, ਤਾਂ ਆਪਾਂ ਨੂੰ ਕਦੇ ਇਹ ਚੀਜ਼ ਦਾ ਮਹਿਸੂਸ ਹੀ ਨਹੀਂ ਹੋਊਗਾ ਕਿ ਸਾਡਾ ਇੱਕ ਬੇਟਾ ਦੁਨੀਆ ਤੋਂ ਚਲਾ ਗਿਆ। ਚਾਹੇ ਉਹਦਾ ਪਿਆਰ ਵੱਖਰਾ ਸੀ, ਇਹਦਾ ਪਿਆਰ ਵੱਖਰਾ। ਬੱਚੇ ਕਿੰਨੇ ਵੀ ਹੋਣ, ਮਾਂ ਨੂੰ ਸਭ ਦੀ ਅੱਖੋ ਵੱਖੋ ਵੱਖਰੀ ਚੋਪ ਹੁੰਦੀ ਹੈ, ਵੱਖੋ ਵੱਖਰੇ ਉਹਨਾਂ ਦੇ ਪਿਆਰ ਹੁੰਦਾ, ਅਲੱਗ ਅਲੱਗ ਸਭ ਨੂੰ ਪਿਆਰ ਕਰਦੀ ਹੈ। ਤਾਂ ਫਿਰ ਇੱਕ ਦਿਨ ਇਸ ਬਿਲਕੁਲ ਹੀ ਸਹੀ ਸ਼ਾਮ ਨੇ ਮਨਾ ਕਰ ਦਿੱਤਾ ਸੀ ਕਿ ਮੈਂ ਸ਼ਹਿਰ ਵਿੱਚ ਨਹੀਂ ਰਹਿਣਾ, ਮੈਂ ਪਿੰਡ ਵਿੱਚ ਹੀ ਚਲਾ ਜਾਊਂਗਾ। ਅਤੇ ਉੱਧਰੋਂ ਫਿਰ ਸ਼ਾਮ ਦੇ ਮੰਮੀ ਡੈਡੀ ਵੀ ਸ਼ਹਿਰ ਛੱਡ ਗਏ, ਪਿੰਡ ਵਾਪਸ ਆ ਗਏ ਅਤੇ ਸਾਰੇ ਫਿਰ ਇਕੱਠੇ ਰਹਿਣ ਲੱਗ ਪਏ। ਇਸ ਕਹਾਣੀ ਦੇ ਨਾਲ ਆਪਾਂ ਇਸ ਕਹਾਣੀ ਦਾ ਐਂਡ ਕਰਦੇ ਹਾਂ। ਅਤੇ ਤੁਸੀਂ ਸਾਰਿਆਂ ਨੇ ਦੱਸਣਾ ਕਿ ਜਿਹੜਾ ਸ਼ਾਮ ਦਾ ਫੈਸਲਾ ਸੀ ਉਹ ਸਹੀ ਸੀ ਚਾਹੇ ਗਲਤ ਸੀਗਾ। ਇਸ ਕਹਾਣੀ ਦਾ ਕਮੈਂਟ ਇਹੀ ਹੋਊਗਾ ਕਿ ਉਹਨੇ ਜਿਹੜਾ ਫੈਸਲਾ ਲਿਆ ਸ਼ਾਮ ਨੇ, ਬਿਲਕੁਲ ਸਹੀ ਲਿਆ ਕਿ ਗਲਤ ਲਿਆ। ਤੁਹਾਡੀ ਇਸ ਬਾਰੇ ਕੀ ਰਾਇ ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ। ਇਸ ਕਹਾਣੀ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਕਹਾਣੀ ਨਾਲ। ਤਦ ਤੱਕ ਲਈ ਮੇਰੇ ਲੋਕ ਪਿਆਰ ਭਰੀ ਸਤਿ ਸ਼੍ਰੀ ਅਕਾਲ।